ਮਾਰੂ ਮਹਲਾ ਪਹਿਲਾ ਸੱਚ ਕਹੋ ਸੱਚੇ ਘਰ ਰਹਿਣਾ ਜੀਵਤ ਮਰੋ ਭਵਜਲ ਜਗ ਤਰਣਾ ਗੁਰਬੋਹਿਥ ਗੁਰਬੇੜੀ ਤੋਲਹਾ ਮਨ ਹਰ ਜਪ ਪਾਰ ਲੰਘਾਇ ਹਉਮੈ ਮਮਤਾ ਲੋਭ ਬਿਨਾਸਨ ਨਾਉ ਦਰ ਮੁਕਤੀ ਦਸਮੇ ਆਸਨ ਉਪਰ ਪਰਾਇ ਪਰਾਇ ਅਪਰੰਪਰ ਜਿਨ ਆਪੇ ਆਪ ਓਪਾਇ ਗੁਰਮਤਿ ਲੀਵੋ ਹਰ ਲਿਵ ਤਰਿ ਆਏ ਅਕਲ ਗਾਈ ਜਮ ਤੇ ਕੀਆ ਡਰੀਐ ਜਤ ਜਤ ਦੇਖੋ ਤਤ ਤਤ ਤੁਮਹੀ ਅਵਰ ਨਾਂ ਦੂਤੀ ਆਗਾਯ ਸਚ ਹਰ ਨਾਮ ਸਚ ਹੈ ਸਰਣਾ ਸਚ ਗੁਰ ਸ਼ਬਦ ਜਿ ਤੈ ਲਗ ਤਰਣਾ ਅਕਾਥ ਕਥਾਏ ਦਿਖਾਏ ਅਪਰੰਪਰ ਫੁਨ ਗਰਬ ਨਾ ਜੋਨੀ ਜਾਇ ਸੱਚ ਬਿਨ ਸਤ ਸੰਤੋਖ ਨ ਪਾਵਹਿ ਬਿਨ ਗੁਰ ਮੁਕਤ ਨ ਆਵੈ ਜਾਵੈ ਮੂਲ ਮੰਤਰ ਹਰ ਨਾਮ ਰਸਾਇਣ ਕਹੋ ਨਾਨਕ ਪੂਰਾ ਪਾਇਐ ਸੱਚ ਬਿਨ ਭਵ ਜਲ ਜਾਏ ਨਾ ਤਰਿਆ ਇਹੋ ਸਮੁੰਦ ਅਥਾਹ ਮਹਾ ਬਿਖ ਭਰਿਆ ਰਹਿ ਅਤੀਤ ਗੁਰ ਮਤਲੇ ਉਪਰ ਹਰ ਨਿਰ ਪਾਉ ਕੈ ਘਰ ਪਾਇਆ ਝੂਠੀ ਜਗ ਹਿਤ ਕੀ ਚਤਰਾਈ ਬਿਲ ਮਨ ਲਾਗਾ ਆਵੈ ਜਾਈ ਨਾਮ ਵਿਸਾਰ ਚਲ ਹੈ ਅਬਮਾਨੀ ਉਪਜੈ ਨਿਬਿਨ ਸਖ ਪਾਇਆ ਉਪਜਾ ਬਿਨ ਸਹੈ ਵੰਦਨ ਬੰਧੈ ਹਉ ਮੈਂ ਮਾਇਆ ਕੀ ਗਲ ਫੰਦੀ ਜਿਸ ਰਾਮ ਨਾਮ ਨਾਹੀ ਮਤ ਗੁਰਮਤ ਸੋ ਜਮ ਪਰ ਬੰਧ ਚਲਾਇ ਗੁਰ ਬਿਨ ਮੁਖ ਮੁਕਤ ਕਿਉ ਪਾਈਐ ਬਿਨ ਗੁਰ ਰਾਮ ਨਾਮ ਕਿਉ ਧਾਈਐ ਗੁਰਮਤ ਲੇਹੋ ਤਰਹੋ ਭਵ ਦੁਤਰ ਮੁਕਤ ਭਏ ਸੁਖ ਪਾਇਐ ਗੁਰਮਤਿ ਕ੍ਰਿਸ਼ਨ ਗੋਵਰ ਧਨ ਤਾਰੀ ਗੁਰਮਤਿ ਸਾਇਰ ਪਾਹਣ ਤਾਰੀ ਗੁਰਮਤਿ ਲਿਹੋ ਪਰਮ ਪਦ ਪਾਈਐ ਨਾਨਕ ਗੁਰ ਧਰਮ ਚੁਕਾਇਆ ਗੁਰਮਤਿ ਲਿਹੋ ਤਰਹੋ ਸਚ ਤਾਰੀ ਆਤਮ ਚੀਨੋ ਰਿਜੈ ਮੁਰਾਰੀ ਜਮਕੇ ਫਾਹੀ ਕੱਟ ਹੈ ਹਰ ਜਪ ਅਕਲ ਨਰੰਜਨ ਪਾਇਆ ਗੁਰਮਤ ਪੰਜ ਸਾਖੀ ਗੁਰ ਭਾਈ ਗੁਰਮਤ ਅਗਨ ਨਿਵਾਰ ਸਮਾਈ ਮਨਮੁਖ ਨਾਮ ਜਪਹੁ ਜਗ ਜੀਵਨ ਰਿਦ ਅੰਤਰ ਲਖ ਲਖਾਇ ਗੁਰਮਖ ਬੂਜੈ ਸਬਦ ਪਤੀ ਜਾਏ ਉਸਤਤ ਨਿੰਦਾ ਕਿਸ ਕੀ ਕੀ ਜਾਏ ਚੀਨਹੁ ਆਪ ਜਪਹੁ ਜਗਦੀਸ਼ਰ ਹਰ ਜਗਨਨਾਥ ਮਨ ਪਾਇਆ ਜੋ ਬ੍ਰਹਮੰਡ ਖੰਡ ਸੋ ਜਾਣੋ ਗੁਰਮੁਖ ਬੂਝੋ ਸਬਦ ਪਛਾਣੋ ਘਟ ਘਟ ਭੋਗੈ ਭੋਗਨਹਾਰਾ ਰਹੈ ਅਤੀਤ ਸਵਾਯਾ ਗੁਰਮਤ ਬੋਲੋ ਹਰ ਜਸ ਸੂਚਾ ਗੁਰਮਤ ਆਖੀ ਦੇਖੋ ਊਚਾ ਸਰਵਣੀ ਨਾਮ ਸੁਣੇ ਹਰ ਬਾਣੀ ਨਾਨਕ ਹਰ ਰੰਗ ਰੰਗਾਇਆ ਮਾਰੂ ਮਹਲਾ ਪਹਿਲਾ ਕਾਮ ਕ੍ਰੋਧ ਪਰ ਹਰ ਪਰ ਨਿੰਦਾ ਲਬ ਲੋਭ ਤਜੋ ਨਚਿੰਦਾ ਭਰਮ ਕਾ ਸੰਗਲ ਤੋੜ ਨਿਰਾਲਾ ਹਰ ਅੰਤਰ ਹਰ ਰਸ ਪਾਇ ਨਿਸਦਾਮਨ ਜਿਉ ਚਮਕ ਚੰਦਾਇਨ ਦੇਖੈ ਅਹਨ ਸੋਜੋਤ ਨਿਰੰਤਰ ਪੀਖੈ आनंद रूप अनूप सरूप गौर पूराय देखाया सतगुरु मिलो आपी प्रबतारि सस कर सूर दीपक गैणा रे देख अदष्ट रहो लिब लागी सब तरह भवन ब्रह्मस वाया अमृत रस पाए तृष्णा पाव जाई अनभौ पद पावा आप गवाई ਉੱਚੀ ਪਦਵੀ ਉੱਚੋ ਊਚਾ ਨਿਰਮਲ ਸ਼ਬਦ ਕਮਾਇ ਅਦਰਸ਼ ਅਗੋਚਰ ਨਾਮ ਅਪਾਰ ਅਤਰਸ ਮੀਠਾ ਨਾਮ ਪਿਆਰਾ ਨਾਨਕ ਕਾਉ ਜੁਗ ਜੁਗ ਹਰ ਜਸ ਦੀਜਾਏ ਹਰ ਜਪੀਐ ਅੰਤ ਨਾ ਪਾਇਆ ਅੰਤਰ ਨਾਮ ਪਰਾਪਤ ਹੀਰਾ ਹਰ ਜਪਤੇ ਮਨ ਮਨ ਤੇ ਤੀਰਾ ਦੋ ਘਾਟ ਘਾਟ ਪਉ ਪੰਜ ਨ ਪਾਈਐ ਬਹੜ ਜਨਮ ਨ ਜਾਇ ਭਗਤ ਹਿਤ ਗੁਰ ਸ਼ਬਦ ਤਰੰਗ ਹਰ ਜਸ ਨਾਮ ਪਦਾਰਥ ਮੰਗ ਹਰ ਭਾਵੇਂ ਗੁਰ ਮੀਲ ਮਿਲਾਇ ਹਰ ਤਾਰੀ ਜਗਤ ਸਵਾਇ ਜੇਨ ਜਨ ਜਨ ਜਾਪਿਓ ਸਤ ਗੁਰ ਮਤ ਬਾਕੀ ਜਮ ਕੰਕਰ ਕਾਲ ਸੀਵਕ ਪਗਤਾ ਕੀ ਉਤਮ ਸੰਗਤ ਗਤਮਿਤ ਉਤਮ ਜਗ ਭਵ ਜਲ ਪਾਰ ਤਰਾਇ ਇਹੋ ਭਵ ਜਲ ਜਗਤ ਸਬਦ ਗੁਰ ਤਰਿਐ ਅੰਤਰ ਕੀ ਦੁਬਿਦਾ ਅੰਤਰ ਜਰੀਐ ਪੰਜ ਬਾਣ ਲਈ ਜਮ ਕਉ ਮਾਰੈ ਗਗਨ ਅੰਤਰ ਧਨ ਖਚੜਾਇ ਸਾਕਤ ਨਰ ਸਬਦ ਸੁਰਤ ਕਿਉ ਪਾਈਐ ਸਬਦ ਸੁਰਤ ਬਿਨ ਆਈਐ ਜਾਈਐ ਨਾਨਕ ਗੁਰਮੁਖ ਮੁਖ ਮੁਕਤ ਪਰਾਇਣਾ ਹਰ ਪੂਰਾ ਭਾਗ ਮਿਲਾਇ ਨਿਰਭਉ ਸਤਗੁਰ ਹੈ ਰਖਵਾਲ ਭਗਤ ਪ੍ਰਾਪਤ ਗੁਰ ਗੋਪਾਲ ਤੁਨ ਅਨੰਦ ਅਨਾਹਦ ਬਾਜ ਹੈ ਗੁਰ ਸਬਦ ਨਰੰਜਨ ਪਾਇਆ ਨਿਰਭਉ ਸੋ ਸਿਰ ਨਾਹੀ ਲੇਖ ਆਪ ਲੇਖ ਕੁਦਰਤ ਹੈ ਦੇਖ ਆਪ ਅਤੀਤ ਅਜੋਨੀ ਸੰਪਾਉ ਨਾਨਕ ਗੁਰਮਤ ਸੋ ਪਾਇ ਆਂਤਰ ਕੀ ਗਤ ਸਤਗੁਰ ਜਾਣ ਸੋ ਨਿਰਭਉ ਗੁਰ ਸ਼ਬਦ ਪਛਾਨੈ ਅੰਤਰ ਦੇਖ ਨਿਰੰਤਰ ਬੂਝੈ ਅਨਤ ਨਾ ਮਨ ਡੋਲਾਇ ਨਿਰਭਉ ਸੋ ਅਬ ਅੰਤਰ ਵਸੀ ਆਹਿਨਸ ਨਾਮ ਨਰੰਜਣ ਰਸਿਆ ਨਾਨਕ ਹਰ ਜਸ ਸੰਗਤ ਪਾਈਐ ਹਰ ਸਹਜੇ ਸਹਜ ਮਿਲਾਇ ਅੰਤਰ ਬਾਹਰ ਸੋ ਪ੍ਰਭ ਜਾਣੈ ਰਹੈ ਹਲੇਪਤ ਚਲਤੀ ਘਰ ਆਣੈ ਉਪਰ ਆਦ ਸਰਬ ਤਹਿ ਲੋਈ ਸਚ ਨਾਨਕ ਅੰਮ੍ਰਿਤ ਰਸ ਪਾਇਆ ਮਾਰੂ ਮਹਲਾ ਪਹਿਲਾ ਕੁਦਰਤ ਕਰਨੇ ਹਾਰ ਅਪਾਰਾ ਕੀਤੇ ਕਾ ਨਾਹੀ ਕਹਿਓ ਚਾਰ ਜੀਉ ਪਾਏ ਰਿਜਕ ਦੀ ਆਪੇ ਸਿਰ ਸਿਰ ਹੁਕਮ ਚਲਾਇਆ ਹੁਕਮ ਚਲਾਏ ਰਹੀਆ ਭਰ ਪੂਰੀ ਕਿਸ ਨੀੜੈ ਕਿਸ ਆਖਾਂ ਦੂਰੀ ਗੋਪਤ ਪਰਗਟ ਹਰ ਘਟ ਘਟ ਦੇਖੋ ਵਰਤੈ ਤਾਕ ਸਵਾਇ ਜਿਸ ਕਉ ਮਿਲੇ ਸੁਰਤ ਸਮਾਈ ਗੁਰਸਬ ਦੀ ਹਰ ਨਾਮ ਧਿਆਈ ਆਨੰਦ ਰੂਪ ਅਨੂਪ ਅਗੋਚਰ ਗੁਰ ਮਿਲਿਆ ਭਰ ਮੰਜਾਇ ਮਨ ਤਨ ਧਨ ਤੇ ਨਾਮ ਪਿਆਰਾ ਅੰਤ ਸਖਾਈ ਚੱਲਣ ਬਾਰ ਮੋਹੋ ਪਸਾਰ ਨਹੀਂ ਸੰਗ ਬੇਲੀ ਬਿਨਾ ਹਰ ਗੁਰ ਕੈਨ ਸੁਖ ਪਾਇਆ ਜਿਸ ਕਉ ਨਦਰ ਕਰੀ ਗੁਰ ਪੂਰਾ ਸਬਦ ਮਿਲਾਇ ਗੁਰਮਤ ਸੂਰਾ ਨਾਨਕ ਗੁਰ ਕੀ ਚਰਨ ਸ੍ਰੀ ਵਹੁ ਜਿਨ ਪੂਲਾ ਮਾਰਗ ਪਾਇਆ ਸੰਤ ਜਨਾ ਹਰ ਧਨ ਜਸ ਪਿਆਰਾ ਗੁਰਮਤ ਪਾਇਆ ਨਾਮ ਤੁਮਾਰਾ ਜਾਚਕ ਸੇਵ ਕਰੇ ਦਰ ਹਰ ਕਾਏ ਹਰ ਦਰ ਗਏ ਜਸ ਗਾਇਆ ਸਤ ਗੁਰ ਮਿਲਾਏ ਤਾਂ ਮਹਲ ਬੁਲਾਈ ਸਾਚੀ ਦਰਗਹ ਹੈ ਗਤ ਪਤ ਪਾਈ ਸਾਖਤ ਠੌਰ ਨਹੀਂ ਹਰ ਮੰਦਰ ਜਨਮ ਮਾਰੇ ਦੁਖ ਪਾਇਆ ਸਿਵਹ ਸਤ ਗੁਰ ਸਮੁੰਦ ਅਥਾਹ ਪਾਵਹ ਨਾਮ ਰਤਨ ਧਨ ਲਹ ਵੇਖਿਆ ਮਲ ਜਾਈ ਅੰਮ੍ਰਿਤ ਸਰਨਾਵੋ ਗੁਰ ਸਰ ਸੰਤੋਖ ਪਾਇਆ ਸਤ ਗੁਰ ਸੇਵੋ ਸੰਕ ਨਾ ਕੀਜੈ ਆਸਾ ਮਹਿ ਨਰਾਸ ਰਹੀ ਜਾਈ ਸੰਸਾ ਦੁਖ ਬਿਨਾਸਨ ਸੇਵੋ ਫਿਰ ਬਹੜ ਰੋਗ ਨ ਲਾਇਆ ਸਾਚੀ ਪਾਵੈ ਤਿਸ ਬੜੀ ਆਈ ਕੌਣ ਸੋ ਦੂਜਾ ਤਿਸ ਸਮਝਾਈ ਹਰ ਗੁਰ ਮੂਰਤ ਏਕਾ ਵਰਤਾਏ ਨਾਨਕ ਹਰ ਗੁਰ ਪਾਇਆ ਬਾਚੈ ਪੁਸਤਕ ਬੀਦ ਪੁਰਾਨਾ ਇਕ ਬਹੈ ਸੁਨਹੈ ਸੁਨਾਵਹ ਕਾਨਾ ਅਜ ਘਰ ਕਾਪਟ ਕਹੋ ਕਿਉ ਖੁੱਲ ਹੈ ਬਿਨ ਸਤ ਗੁਰ ਤਤ ਨਾ ਪਾਇਆ ਕਰਹਿ ਬਹੁਤ ਲਗਾਵਹ ਭਸਮੈ ਅੰਤਰ ਕ੍ਰੋਧ ਚੰਡਾਲ ਸੋ ਹਉਮੈ ਪਖੰਡ ਕੀਨੇ ਜੋਗ ਨਾ ਪਾਈਐ ਬਿਨ ਸਤਗੁਰ ਲਖ ਨਾ ਪਾਇਆ ਤੀਰਥ ਵਰਤ ਨੇਮ ਕਰ ਹੈ ਉਦਿਆਨ ਜਤ ਸਤ ਸੰਜਮ ਕਥ ਹੈ ਗਿਆਨ RAM ਨਾਮ ਬਿਨ ਕਿਉ ਸੁਖ ਪਾਈਐ ਬਿਨ ਸਤਗੁਰ ਭਰਮ ਨ ਜਾਇ ਨੇਉਲੀ ਕਰਮ ਭਯੰਗਮ ਪਾਠੀ ਰੇਚਕ ਕੁੰਬਕ ਪੂਰਕ ਮਨ ਹਾਠੀ ਖੰਡ ਧਰਮ ਪ੍ਰੀਤ ਨਹੀਂ ਹਰਸੋ ਗੁਰ ਸ਼ਬਦ ਮਹਾਰਸ ਪਾਇਆ ਕੁਦਰਤ ਦੇਖ ਰਹੀ ਮਨ ਮਾਨਿਆ ਗੁਰ ਸ਼ਬਦ ਦੀ ਸਭ ਬ੍ਰਹਮ ਪਛਾਨਿਆ ਨਾਨਕ ਆਤਮ ਰਾਮ ਸਵਾਇ ਗੁਰ ਸਤਗੁਰ ਲਖ ਲਖਾਇ ਮਾਰੂ ਸੋ ਲਹੀ ਮਹਲਾ ਤੀਜਾ ਇਕ ਓੰਕਾਰ ਸਤਗੁਰ ਪ੍ਰਸਾਦ ਹੁਕਮੀ ਸਹਜੇ ਸ੍ਰਿਸ਼ਟੋ ਪਾਈ ਕਰ ਕਰ ਵੇਖੈ ਆਪਣੀ ਵਡਿਆਈ ਆਪੇ ਕਰੇ ਕਰਾਈ ਆਪੇ ਹੁਕਮੇ ਰਹਿ ਆਸਮਾਈ ਹੀ ਮਾਇਆ ਮੋਹ ਜਗਤ ਗੁਬਾਰਾ ਗੁਰਮੁਖ ਬੂਜੈ ਕੋ ਵਿਚਾਰ ਆਪੀ ਨਦਰ ਕਰੀ ਸੋ ਪਾਈ ਆਪੀ ਮੇਲ ਮਿਲਾਈ ਹੀ ਆਪੀ ਮੇਲੀ ਦੀ ਵਡਿਆਈ ਗੁਰ ਪ੍ਰਸਾਦੀ ਕੀਮਤ ਪਾਈ ਮਨਮੁਖ ਬਹੁਤ ਫਿਰਾ ਬਿਲ ਲਾਂਦੀ ਦੂਜੈ ਭਾਏ ਖੁਆਈ ਹੀ ਹਉਮੈ ਮਾਇਆ ਵਿਚਿ ਪਾਈ ਮਨਮੁਖ ਭੂਲੇ ਪਤ ਗਵਾਈ ਗੁਰਮਖੋ ਹੋਵਾ ਸੋ ਨਾਹੀਂ ਰਾਚਾ ਹੈ ਸਾਚੀ ਰਹਿ ਆਸ ਮਾਈ ਹੀ ਗੁਰਤੀ ਗਿਆਨ ਨਾਮ ਰਤਨ ਪਾਇਆ ਮਨਸਾ ਮਾਰ ਮਨ ਮਹੀਂ ਸਮਾਇ ਆਪੀ ਖੀਲ ਕਰੀ ਸਭ ਕਰਤਾ ਆਪੀ ਦੀਬੁਝਾਈ ਹੀ ਸਤਗੁਰ ਸੀਵੀ ਆਪ ਗਵਾਈ ਮਿਲ ਪ੍ਰੀਤਮ ਸਾਬਦ ਸੁਖ ਪਾਈ ਅੰਤਰ ਪਿਆਰ ਭਗਤੀ ਰਾਤਾ ਸਹਿਜ ਮਤੀ ਬਣ ਆਈ ਹੈ ਦੁੱਖ ਨਿਵਾਰਣ ਗੁਰਤੀ ਜਾਤਾ ਆਪ ਮਿਲਿਆ ਜਗ ਜੀਵਨ ਦਾਤਾ ਜਿਸ ਨੂੰ ਲਾਏ ਸੋਈ ਬੂਝਾਏ ਭਉ ਭਰਮ ਸਰੀਰ ਹੁੰ ਜਾਈ ਹੈ ਆਪੀ ਗੁਰਮੁਖ ਆਪੀ ਦੀਵਾਏ ਸਚੈ ਸਬਦ ਸਤਗੁਰ ਅਸੀਵਾਏ ਜਰਾ ਜਾ ਮਤਿਸ ਜੋਹੇ ਨਾ ਸਾਖੈ ਸਾਚੀ ਸਿਉ ਬਣ ਆਈ ਹੀ ਤ੍ਰਿਸ਼ਨਾ ਅਗਨ ਜਲੇ ਸੰਸਾਰਾ ਜਲ ਜਲ ਖਪੇ ਬਹੁਤ ਬੇਕਾਰ ਮਨ ਮੁਖ ਠੌਰ ਨਾ ਪਾਈ ਕਬਹੁ ਸਤਗੁਰ ਬੂਝ 부ਝਾਈ ਹੀ ਸਤਗੁਰ ਸੇਵਨ ਸੇਵਡ ਭਾਗੀ ਸਾਚੇ ਨਾਮ ਸਦਾ ਲਿਵ ਲਾਗੀ ਅੰਤਰ ਨਾਮ ਰਵਿਆ ਨਹਿ ਕੇਵਲ ਤ੍ਰਿਸ਼ਨਾ ਸਬਦ 부ਝਾਈ ਹੀ ਸਚਾ ਸਬਦ ਸੱਚੀ ਹੈ ਬਾਣੀ ਗੁਰਮੁਖ ਬਿਰਲੇ ਕਿਨੈ ਪਛਾਣੀ ਸਚੈ ਸਬਦ ਰਤੀ ਬੈ ਰਾਗੀ ਆਵਣ ਜਾਣ ਰਹਾਈ ਹੀ ਸਬਦ 부ਝਾਇ ਸੋ ਮਾਇਲ ਚੁਕਾਈ ਨਿਰਮਲ ਨਾਮ ਬਸੈ ਮਨ ਆਈ ਸਤਗੁਰ ਆਪਣਾ ਸਦ ਹੀ ਸਿਵਹੈ ਹਉਮੈ ਵਿੱਚ ਹੁ ਜਾਈਹੇ ਗੁਰ ਤੇ ਬੂਜੈ ਤਾਂ ਦਰਸੂਝੈ ਨਾਮ ਬਿਹੂਣਾ ਕਥ ਕਥ ਲੂਝੈ ਸਤਗੁਰ ਸਿਵੇ ਕੀ ਬੜਿਆਈ ਤ੍ਰਿਸ਼ਨਾ ਭੂਖ ਗਵਾਈਹੇ ਆਪੇ ਆਪ ਮਿਲੈ ਤਾਂ ਬੂਝੈ ਗਿਆਨ ਬਿਹੂਣਾ ਕਿਛੂ ਨਾ ਸੂਝੈ ਗੋਰੀ ਕੀ ਦਾਤ ਸਦਾ ਮਨ ਅੰਤਰ ਬਾਣੀ ਸ਼ਬਦ ਬਜਾਈ ਹੈ ਜੋ ਤੁਰ ਲਿਖਿਆ ਸੋ ਕਰਮ ਕਮਾਇ ਕੋਈ ਨਾ ਮੀਟੈ ਤੁਰ ਫਰਮਾਇ ਸਤ ਸੰਗਤ ਮਹਤ ਨਹੀਂ ਬਾਸਾ ਜਿਨ ਕਉ ਤੁਰ ਲਿਖ ਪਾਈ ਹੈ ਆਪਣੀ ਨਦਰ ਕਰੀ ਸੋ ਪਾਈ ਸਚੈ ਸ਼ਬਦ ਤਾੜੀ ਚਿਤ ਲਾਈ ਨਾਨਕ ਦਾਸ ਕਾਹੇ ਬਿਨਾੰਤੀ ਭੀਖਿਆ ਨਾਮ ਦਰ ਪਾਈ ਹੈ ਮਾਰੂ ਮਹਲਾ ਤੀਜਾ ਏਕੋ ਏਕ ਵਰਤੈ ਸਭ ਸੋਈ ਗੁਰਮੁਖ ਬਿਰਲਾ ਬੂਜੈ ਕੋਈ ਏਕੋ ਰਵ ਰਹਿਆ ਸਭ ਅੰਤਰ ਤਿਸ ਬਿਨ ਅਵਰਨ ਕੋਈ ਹੈ ਲਖ ਚਾਰਾਸੀ ਜੀ ਉਪਾਏ ਗਿਆਨੀ ਧਿਆਨੀ ਆਖ ਸੁਣਾਈ ਸਭ ਨਾਲ ਰਜਕ ਸਮਾਹੀ ਆਪੇ ਕੀਮਤ ਹੋਰ ਨਾ ਹੋਈ ਏ ਮਾਇਆ ਮੋਹ ਅੰਧ ਅੰਧਾਰਾ ਹਉ ਮੈਂ ਮੀਰਾ ਪਸਰਿਆ ਪਾਸਾਰ ਅਨ ਦਿਨ ਜਲਤਾ ਰਹੇ ਦਿਨ ਰਾਤੀ ਗੁਰ ਬਿਨ ਸਾਂਤ ਨਾ ਹੋਈ ਏ ਆਪੀ ਜੋੜ ਵਿਛੋੜੀ ਆਪੀ ਆਪੀ ਥਾਪੋ ਥਾਪੀ ਆਪੀ ਸੱਚਾ ਹੁਕਮ ਸੱਚਾ ਪਾਸਾਰਾ ਹੋਰਨ ਹੁਕਮ ਨਾ ਹੋਈ ਹੈ ਆਪੀ ਲਾਈ ਲਐ ਸੋ ਲਾਗੈ ਗੁਰ ਪ੍ਰਸਾਦੀ ਜਮ ਕਾ ਭਉ ਭਾਗੈ ਅੰਤਰ ਸਾਬਦ ਸਦਾ ਸੁਖ ਦਾਤਾ ਗੁਰ ਮੁਖ ਬੂਜੈ ਕੋਈ ਹੈ ਆਪੀ ਮੀਲੀ ਮੀਲ ਮਿਲਾਈ ਪੁਰਬ ਲਿਖਿਆ ਸੋ ਮੇਟਣਾ ਨਾ ਜਾਈ ਅਨ ਦਿਨ ਭਗਤ ਕਰੀ ਦਿਨ ਰਾਤੀ ਗੁਰਮੁਖ ਸੇਵਾ ਹੋਈ ਏ ਸਤਗੁਰ ਸੇਵ ਸਦਾ ਸੁਖ ਜਾਤਾ ਆਪੇ ਆਏ ਮਿਲਿਆ ਸਭਨਾ ਕਾ ਦਾਤਾ ਹਉ ਮੈਂ ਮਾਰ ਤ੍ਰਿਸ਼ਨਾ ਅਗਨ ਨਿਵਾਰੀ ਸ਼ਬਦ ਚੀਨ ਸੁਖ ਹੋਈ ਏ ਕਾਇਆ ਕੁਟੰਬ ਮੋਹ ਨਾ ਬੂਝਾ ਹੈ ਗੁਰਮੁਖ ਹੋਵੈ ਤਾਂ ਆਖੀ ਸੂਝਾਏ ਆਨੰਦਿਨ ਨਾਮ ਰਵਾਏ ਦਿਨ ਰਾਤੀ ਮਿਲ ਪ੍ਰੀਤਮ ਸੁਖ ਹੋਈ ਹੈ ਮਨਮੁਖ ਤਾਤ ਦੂਜਾ ਹੈ ਲਾਗਾ ਜਨਮ ਤਕੀ ਨਾਮੂ ਅਪਾਗਾ ਆਵਤ ਜਾਤ ਬਿਰਥਾ ਜਨਮ ਗਵਾਇ ਬਿਨ ਗੁਰ ਮੁਕਤ ਨਾ ਹੋਈ ਹੈ ਕਾਇਆ ਕਸੁੱਧ ਹਉ ਮੈਂ ਮਲ ਲਾਈ ਜੀਸਾ ਤੋ ਵਹਿਤਾ ਮੈਲ ਨਾ ਜਾਈ ਸਬਦ ਤੋ ਪਐ ਤਾ ਹੱਛੀ ਹੋਵੈ ਫਿਰ ਮੈਲੀ ਮੂਲ ਨਾ ਹੋਈ ਏ ਪੰਜ ਦੂਤ ਕਾਇਆ ਸੰਗਾਰ ਹੈ ਮਰ ਮਰ ਜਮ ਹੈ ਸਬਦ ਨਾ ਵਿਚਾਰ ਹੈ ਅੰਤਰ ਮਾਇਆ ਮੋਹ ਗੁਬਾਰਾ ਜਿਉ ਸੁਪਨੇ ਸੁਧ ਨਾ ਹੋਈ ਹੈ ਇੱਕ ਪੰਜਾ ਮਾਰ ਸ਼ਬਦ ਹੈ ਲਾਗੀ ਸਤਿਗੁਰ ਆਏ ਮਿਲਿਆ ਬੜਾ ਭਾਗੀ ਅੰਤਰ ਸਾਚ ਰਵਹ ਰੰਗ ਰਾਤੀ ਸਹਿਜ ਸਮਾਵੈ ਸੋਈ ਹੈ ਗੁਰ ਕੀ ਚਾਲ ਗੁਰੂ ਤੇ Jap ਪੂਰਾ ਸੇਵਕ ਸ਼ਬਦ ਸੰਜਾਪੈ ਸਦਾ ਸਬਦ ਰਵਾਇ ਘਟ ਅੰਤਰ ਰਸਨਾ ਰਸ ਚਾਖੈ ਸਚ ਸੋਈ ਹੈ ਹਉਮੈ ਮਾਰੀ ਸਬਦ ਨਿਵਾਰੀ ਹਰਿ ਕਾ ਨਾਮ ਰਖਾਇ ਉਰਤਾਰੀ ਇਕਸ ਬਿਨ ਹਉ ਹੋਰ ਨਾ ਜਾਣਾ ਸਹਜੇ ਹੋਏ ਸੋ ਹੋਈ ਹੈ ਬਿਨ ਸਾਤ ਗੁਰ ਸਹਜ ਕਨੈ ਨਹੀਂ ਪਾਇਆ ਗੁਰਮੁਖ ਬੂਜੈ ਸਚ ਸਮਾਇ ਸਚਾ ਸੇਵ ਸ਼ਬਦ ਸਚ ਰਾਤੀ ਹਉ ਮੈਂ ਸਭ ਦੀ ਖੋਈ ਏ ਆਪੇ ਗੁਣ ਦਾਤਾ ਵਿਚਾਰੀ ਗੁਰਮੁਖ ਦੀਵਹ ਪੱਕੀ ਸਾਰੀ ਨਾਨਕ ਨਾਮ ਸਮਾਵਹਿ ਸਚ ਸਾਚੀ ਤੀਪਤ ਹੋਈ ਏ ਮਾਰੂ ਮਹਲਾ ਤੀਜਾ ਜਗ ਜੀਵਨ ਸਾਚਾ ਏਕੋ ਦਾਤਾ ਗੁਰ ਸਿ ਬਾਤੀ ਸ਼ਬਦ ਪਛਤਾ ਏਕੋ ਅਮਰਿਕਾ ਪਾਤ ਸਾਹੀ ਜੁਗ ਜੁਗ ਸਿਰਕਾਰ ਬਣਾਈ ਹੈ ਸੋ ਜਨ ਨਿਰਮਲ ਜਿਨ ਆਪ ਪਛਤਾ ਆਪੇ ਆਇ ਮਿਲਿਆ ਸੁਖ ਦਾਤਾ ਰਸਨਾ ਸ਼ਬਦ ਰਤੀ ਗੁਣ ਗਾਵਹਿ ਦਰ ਸਾਚੈ ਪਤ ਪਾਈ ਹੈ ਗੁਰਮੁਖ ਨਾਮ ਮਿਲਾਏ ਬੜਾਈ ਮਨਮੁਖ ਨਿੰਦਕ ਪਾਤ ਗਵਾਈ ਨਾਮ ਰਤੀ ਪਰਮ ਹੰਸ ਬੈਰਾਗੀ ਨਿਜ ਘਰ ਤਾੜੀ ਲਾਈ ਹੈ ਸ਼ਬਦ ਮਾਰਾ ਐ ਸੋਈ ਜਨ ਪੂਰਾ ਸਤ ਗੁਰ ਆਖ ਸੁਣਾਈ ਸੂਰਾ ਕਾਇਆ ਅੰਦਰ ਅੰਮ੍ਰਿਤ ਸਰ ਸਾਚਾ ਮਨ ਪੀਵੈ ਭਾਏ ਸੁ ਭਾਈ ਹੈ ਪੜ ਪੰਡਤ ਅਵਰਾ ਸਮਝਾਈ ਘਰ ਜਲ ਤੇ ਕੀ ਖਬਰ ਨਾ ਪਾਈ ਬਿਨ ਸਤਗੁਰ ਸੀ ਵੀ ਨਾਮ ਨਾ ਪਾਈਐ ਪੜ ਥਾਕੇ சாਤਨ ਆਈ ਹੈ ਇਕ ਪਾਸਮਾ ਲਗਾਈ ਫਿਰ ਹੈ ਭੀਖ ਧਾਰੀ ਬਿਨ ਸਬਦ ਹੈ ਹਉਮੈ ਕਨ ਮਾਰੀ ਆਨ ਦਿਨ ਜਲ ਤਰਹਾ ਇਹ ਦਿਨ ਰਾਤੀ ਭਰਮ ਭੀਖ ਪਰਮਾਈ ਹੈ ਏ ਕ ਗਰਾਹੇ ਕੋਟਾਂਬ ਮਹ ਸਦਾ ਉਦਾਸੀ ਸਬਦ ਮੁਈ ਹਰ ਨਾਮ ਨਿਵਾਸੀ ਆਨੰਦਨ ਸਦਾ ਰਹਾ ਏ ਰੰਗ ਰਾਤੀ ਭਾਏ ਭਾਏ ਭਗਤ ਚਿਤ ਲਾਈ ਹੈ ਮਨਮੁਖ ਨਿੰਦਾ ਕਰ ਕਰ ਬਿਗੋਤਾ ਅੰਤਰ ਲੋਭ ਭੌਂ ਕੈ ਜਿਸਕੁ ਤਾ ਜਮ ਕਾਲ ਤਿਸ ਕਦੀ ਨਾ ਛੋਡੈ ਅੰਤ ਗਿਆ ਪਛਤਾਈ ਹੈ ਸਚੈ ਸਬਦ ਸਚੀ ਪਤ ਹੋਈ ਬਿਨ ਨਾ ਵੈ ਮੁਕਤ ਨਾ ਪਾਵੇ ਕੋਈ ਬਿਨ ਸਤਗੁਰ ਕੋ ਨਾਉ ਨਾ ਪਾਈ ਪ੍ਰਭ ਐਸੀ ਬਣਤ ਬਣਾਈ ਹੈ ਇਕ ਸਿੱਧ ਸਾਧਕ ਬਹੁਤ ਵਿਚਾਰੀ ਇਕ ਹਨਸ ਨਾਮ ਰਤੇ ਨਿਰੰਕਾਰੀ ਜਿਸ ਨੂੰ ਆਪ ਮਿਲਾਏ ਸੋ ਬੂਝਾਏ ਭਗਤ ਪਾਏ ਪਹਉ ਜਾਈ ਹੈ ਇਸ਼ਾਨ ਦਾਨ ਕਰ ਹੈ ਨਹੀਂ ਬੂਝੈ ਇੱਕ ਮਨੁਆ ਮਾਰ ਮਨੈ ਸਿਉ ਲੂਝੈ ਸਾਚੈ ਸਬਦ ਰਤੀ ਕਰੰਗੀ ਸਾਚੈ ਸਬਦ ਮਿਲਾਈ ਹੈ ਆਪੇ ਸਿਰ ਜੀ ਦੇ ਬਟਾਈ ਆਪੇ ਭਾਣੈ ਦੇ ਮਿਲਾਈ ਆਪੇ ਨਦਰ ਕਰੀ ਮਨ ਵਸਿਆ ਮੀਰਾ ਪ੍ਰਭ ਇਉ ਫਰਮਾਈ ਹੈ ਸਤਗੁਰ ਸੇਵ ਹੈ ਸੇ ਜਨ ਸਾਚੀ ਮਨ ਮੁਖ ਸੇਵ ਨਾ ਜਾਣ ਨ ਕਾਚੀ ਆਪੇ ਕਰਤਾ ਕਰ ਕਰ ਵੇਖੈ ਜਿਉਂ ਭਾਵੈ ਤਿਉਂ ਲਾਈਹਿ ਜੋਗ ਜੋਗ ਸਾਚਾ ਏਕੋ ਦਾਤਾ ਪੂਰਾ ਭਾਗ ਗੁਰ ਸ਼ਬਦ ਪਛਾਤਾ ਸ਼ਬਦ ਮਿਲਾਏ ਸੇ ਵਿਛੜ ਹੈ ਨਾਹੀ ਨਦਰੀ ਸਹਿਜ ਮਿਲਾਈਹਿ ਹਉ ਮੈਂ ਮਾਇਆ ਮੈਲਕ ਮਾਇਆ ਮਰ ਮਰ ਜਮ ਹੈ ਦੂਜਾ ਪਾਇਆ ਬਿਨ ਸਤਗੁਰ ਸੀ ਵੀ ਮੁਕਤ ਨਾ ਹੋਈ ਮਨ ਦੇਖੋ ਲਿਵ ਲਾਈ ਹੈ ਜੋਤ ਸੁਭਾਵੈ ਸੋਈ ਕਰਸੀ ਆਪ ਹੋਵਾ ਨਾ ਕਿਛ ਹੋਸੀ ਨਾਨਕ ਨਾਮ ਮਿਲਾ ਬੜਾਈ ਦਰ ਸਾਚੈ ਪਤ ਪਾਈ ਹੈ ਮਾਰੂ ਮਹਲਾ ਤੀਜਾ ਜੋ ਆਇਆ ਸੋ ਸਭ ਕੋ 쟈ਸੀ ਦੂਜਾ ਭਾਏ ਬਾਦਾ ਜਮ ਫਾਸੀ ਸਤਗੁਰ ਰਾਖੇ ਸੇ ਜਨ ਉਬਰੇ ਸਾਚੇ ਸਾਚ ਸਮਾਈ ਹੈ ਆਪੇ ਕਰਤਾ ਕਰ ਕਰ ਵੇਖੈ ਜਿਸ ਨੂੰ ਨਜ਼ਰ ਕਰੇ ਸੋਈ ਜਨ ਲੇਖੈ ਗੁਰਮੁਖ ਗਿਆਨ ਤਿਸ ਸਭ ਕਿਛ ਸੂਝੈ ਅਗਿਆਨੀ ਅੰਧ ਕਮਾਈ ਹੈ ਮਨਮੁਖ ਸਹਸਾ ਬੂਝ ਨਾ ਪਾਈ ਮਰ ਮਰ ਜਮੈ ਜਨਮ ਗਵਾਈ ਗੁਰਮੁਖ ਨਾਮ ਰਤੇ ਸੁਖ ਪਾਇਆ ਸਹਜੇ ਸਾਚ ਸਮਾਈ ਹੈ ਸੰਦਾ ਧਾਵਤ ਮਨ ਭਇਆ ਮਨੂਰਾ ਫਿਰ ਹੋਵੈ ਕਾਂਚਨ ਪੀਟੈ ਗੁਰਸਪੂਰਾ ਆਪੇ ਬਖਸ਼ ਲਐ ਸੁਖ ਪਾਈ ਪੂਰੈ ਸ਼ਬਦ ਮਿਲਾਈ ਹੈ ਦੁਰਮਤ ਝੂਠੀ ਬੁਰੀ ਬੁਰਿਆਰ ਆਉਗਣਿਆਰੀ ਆਉਗਣਿਆਰ ਕੱਚੀ ਮਤ ਫੀਕਾ ਮੁਖ ਬੋਲੈ ਦੁਰਮਤ ਨਾਮ ਨਾ ਪਾਈ ਹੈ ਔਗਣਯਾਰੀ ਕੰਤ ਨਾ ਭਾਵੈ ਮਨ ਕੀ ਝੂਠੀ ਝੂਠ ਕਮਾਵੈ ਪਿਰ ਕਾ ਸੋ ਨਾ ਜਾਣੈ ਮੂਰਖ ਬਿਨ ਗੁਰ ਬੂਝ ਨਾ ਪਾਈ ਹੈ ਦਰਮਤ ਖੋਟੀ ਖੋਟ ਕਮਾਵੈ 시ਗਾਰ ਕਰੇ ਪਿਰ ਖਸਮ ਨਾ ਭਾਵੈ ਗੁਣ ਬਾਂਤੀ ਸਦਾ ਪਿਰ ਰਾਵੈ ਸਤ ਗੁਰ ਮੇਲ ਮਿਲਾਈ ਹੈ ਆਪੀ ਹੁਕਮ ਕਰੀ ਸਭ ਬੀਖਾਏ ਇੱਕ ਨਾਮ ਬਖਸ਼ ਲਈ ਧੁਰ ਲਿਖਾਈ ਆਨੰਦਨ ਨਾਮ ਰਤੇ ਸੱਚ ਪਾਇਆ ਆਪੀ ਮੇਲ ਮਿਲਾਈ ਹਉ ਮੈਂ ਤਾਤ ਮੋਹ ਰਸ ਲਾਈ ਗੁਰਮੁਖ ਲਿਵਸਾ ਚੀ ਸਹਜ ਸਮਾਈ ਆਪੀ ਮੀਲਾ ਆਪੀ ਕਰ ਬੀਖਾਏ ਬਿਨ ਸਤਗੁਰ ਬੂਝ ਨਾ ਪਾਈ ਏ ਇਕ ਸਾਵਧ ਵਿਚਾਰ ਸਦਾ ਜਨ ਜਾਗੀ ਇਕ ਮਾਇਆ 모ਹੇ ਸੋਏ ਰਹੇ ਅਪਾਗੀ ਆਪੇ ਕਰੇ ਕਰਾਈ ਆਪੇ ਹੋਰ ਕਰਣਾ ਕਿਛੂ ਨਾ ਜਾਈ ਹੈ ਕਾਲ ਮਾਰ ਗੁਰ ਸ਼ਬਦ ਨਿਵਾਰੀ ਹਰ ਕਾ ਨਾਮ ਰਖਾਇ ਉਰ ਧਾਰੇ ਸਤਗੁਰ ਸੇਵਾ ਤੇ ਸੁਖ ਪਾਇਆ ਹਰ ਕਾ ਨਾਮ ਸਮਾਈ ਹੈ ਦੂਜਾ ਭਾਈ ਫਿਰੈ ਦੀਬਾਨੀ ਮਾਇਆ ਮੋਹੇ ਦੁਖ ਮਾਹੇ ਸਮਾਨੀ ਬਹੁਤੀ ਭੀਖ ਕਰੈ ਨਹ ਪਾਈ ਬਿਨ ਸਤਗੁਰ ਸੁਖ ਨਾ ਪਾਈ ਹੈ ਕਿਸ ਨੂੰ ਕਹੀਐ ਜਾਂ ਆਪ ਕਰਾਈ ਜਿਤ ਭਾਵੈ ਤੇ ਤਰਾਹੀ ਚਲਾਈ ਆਪੀ ਮਿਹਰਬਾਨ ਸੁਖ ਦਾਤਾ ਜਿਉ ਭਾਵੈ ਤੇ ਵੈ ਚਲਾਈ ਹੈ ਆਪੀ ਕਰਤਾ ਆਪੀ ਭੁਗਤਾ ਆਪੀ ਸੰਜਮ ਆਪੀ ਜੁਗਤ ਆਪੀ ਨਿਰਮਲ ਮਿਹਰਬਾਨ ਮਦਸੂਦਨ ਜਿਸ ਦਾ ਹੁਕਮ ਨਾ ਮੀਟਿਆ ਜਾਇਹੀ ਸੇ ਬੜਾ ਭਾਗੀ ਜਿਨ ਏਕੋ ਜਾਤਾ ਘਟ ਘਟ ਬਸ ਰਹਾ ਜਗ ਜੀਵਨ ਦਾਤਾ ਇਕਥਾਏ ਗੋਪਤ ਪ੍ਰਗਟ ਹਐ ਆਪੀ ਗੁਰਮੁਖ ਭਰਮ ਪਹਉ ਜਾਈਹੇ ਗੁਰਮੁਖ ਹਰ ਜੀਉ ਏਕੋ ਜਾਤਾ ਅੰਤਰ ਨਾਮ ਸ਼ਬਦ ਪਛਾਤਾ ਜੇਸ ਤੂੰ ਦੇਹ ਸੋਈ ਜਨ ਪਾਏ ਨਾਨਕ ਨਾਮ ਬਡਾਈਹੇ ਮਾਰੂ ਮਹਲਾ ਤੀਜਾ ਸਚਾ ਸਲਾਹੀ ਗਹਿਰ ਗੰਭੀਰ ਹੈ ਸਭ ਜਗ ਹੈ ਤੇ ਸਹੀ ਕਾਇ ਚੀਰੈ ਸਭ ਘਟ ਭੋਗ ਵੈ ਸਦਾ ਦਿਨ ਰਾਤੀ ਆਪੇ ਸੂਖ ਨਿਵਾਸੀ ਹੈ ਸਚਾ ਸਾਹਿਬ ਸਚੀ ਨਾਈ ਗੁਰ ਪ੍ਰਸਾਦੀ ਮਨ ਵਸਾਈ ਆਪੇ ਆਏ ਵਸਿਆ ਘਟ ਅੰਤਰ ਟੂਟੀ ਜਮ ਕੀ ਫਾਸੀ ਹੈ ਕਿਸ ਅਸੇਵੀ ਤਾ ਕਿਸ ਅਸਲਾਹੀ ਸਤਗੁਰ ਸੇਵੀ ਸ਼ਬਦ ਸਲਾਹੀ ਸਚਾ ਸ਼ਬਦ ਸਦਾ ਮਤ ਉਤਮ ਅੰਤਰ ਕਮਲ ਪਰਗਾਸੀ ਹੈ ਦੇਹੀ ਕਾਚੀ ਕਾਗਦ ਮਿਕਦਾਰਾ ਬੂੰਦ ਪਾਵੈ ਬਿਨ ਸਹ ਠਹਿਤ ਨਾ ਲਾਗਾਏ ਬਾਰ ਕਾਂਚਨ ਕਾਇਆ ਗੁਰਮੁਖ ਬੂਜੈ ਜਿਸ ਅੰਤਰ ਨਾਮ ਨਿਵਾਸੀ ਹੈ ਸੱਚਾ ਚੌਕਾ ਸੁਰਤ ਕੀ ਕਾਰਾ ਹਰ ਨਾਮ ਭੋਜਨ ਸੱਚ ਆਧਾਰ ਸਦਾ ਤ੍ਰਿਪਤ ਪਵਿੱਤਰ ਹੈ ਪਾਵਨ ਜੇ ਤ ਘਟ ਹਰ ਨਾਮ ਨਿਵਾਸੀ ਹੀ ਹਉ ਤਨ ਬਲਿਹਾਰੀ ਜੋ ਸਾਚੈ ਲਾਗੇ ਹਰ ਗੁਣ ਗਾਵਹਿ ਅਨ ਦਿਨ ਜਾਗੀ ਸਾਚਾ ਸੁਖ ਸਦਾ ਤਿਨ ਅੰਤਰ ਰਸਨਾ ਹਰ ਰਸ ਰਾਸੀ ਹੀ ਹਰ ਨਾਮ ਚੇਤਾ ਅਵਰ ਨਾ ਪੂਜਾ ਏਕੋ ਸੇਵੀ ਅਵਰ ਨਾ ਦੂਜਾ ਪੂਰਾ ਗੁਰ ਸਭ ਸੱਚ ਦਿਖਾਇਆ ਸਚੈ ਨਾਮ ਨਿਵਾਸੀ ਹੀ ਭਰਮ ਭਰਮ ਜੋਨੀ ਫਿਰ ਫਿਰ ਆਇਆ ਆਪ ਭੋਲਾ ਜਾਂ ਖਸਮ ਪੁਲਾਇਆ ਹਰ ਜੀਉ ਮਿਲਾਇ ਤਾ ਗੁਰਮੁਖ ਬੂਝਾ ਹੈ ਚੀਨੈ ਸਬਦ ਅਵਨਾਸੀ ਹੀ ਕਾਮ ਕਰੋਦ ਭਰੇ ਹਮ ਅਪਰਾਧੀ ਕਿਆ ਮੋਹ ਲੈ ਬੋਲ ਹੈ ਨਾ ਹਮ ਗੁਣ ਨਾ ਸੇਵਾ ਸਾਦੀ ਡੁੱਬਦੇ ਪਾਥਰ ਮੀਲ ਲਾਹੋ ਤੁਮ ਆਪੀ ਸਾਚ ਨਾਮ ਅਵਨਾਸੀ ਹੀ ਨਾ ਕੋਈ ਕਰੈ ਨਾ ਕਰਣੈ ਜੋਗਾ ਆਪੀ ਕਰਹੈ ਕਰਾਵਹਿ ਸੋ ਹੋਈਗਾ ਆਪੇ ਵਕਸ਼ਲ ਹੈ ਸੁਖ ਪਾਈ ਸਦਹੀ ਨਾਮ ਨਿਵਾਸੀ ਹੀ ਇਹੋ ਤਨ ਧਰਤੀ ਸਬਦ ਬੀਜ ਅਪਾਰਾ ਹਰ ਸਾਚੀ ਸੇਤੀ ਬਣ ਜਬਾ ਪਾਰਾ ਸਾਚ ਤਨ ਜਮਿਆ ਟੋਟ ਨਾ ਆਵਹਿ ਅੰਤਰ ਨਾਮ ਨਿਵਾਸੀ ਹੀ ਹਰ ਜਿਉ ਆਪ ਗੁਣਿਆਰੇ ਨੋ ਗੁਣ ਕੀਜੈ ਆਪੇ ਬਖਸ਼ ਲਾਹੇ ਨਾਮ ਦੀਜੈ ਗੁਰਮੁਖ ਹੋਵਾ ਸੋ ਪਤ ਪਾਏ ਇਕਤ ਨਾਮ ਨਿਵਾਸੀ ਹੈ ਅੰਤਰ ਹਰ ਧਨ ਸਮਝ ਨਾ ਹੋਈ ਗੁਰ ਪ੍ਰਸਾਦੀ ਬੂਜੈ ਕੋਈ ਗੁਰਮੁਖ ਹੋਵਾ ਸੋ ਧਨ ਪਾਏ ਸਦ ਹੀ ਨਾਮ ਨਿਵਾਸੀ ਹੈ अनलव आओ धर्म भुलाई माया मोहै सुद न काही मनमुख अंधे किसु ना सूजाय गुरमत नाम परगासी हे मनमुख हव मै माया सूते अपना घर नास मल है अंत बिगुते पर निंदा कर है बहो चिंता जाल है दुख है दुख निवासी हे ਆਪੇ ਕਰਤਾ ਕਰ ਕਰਾਈ ਆਪੇ ਗੁਰਮੁਖ ਦੀਬੁਝਾਈ ਨਾਨਕ ਨਾਮ ਰਤੇ ਮਨ ਨਿਰਮਲ ਨਾਮੇ ਨਾਮ ਨਿਵਾਸੀ ਹੈ ਮਾਰੂ ਮਹਲਾ ਤੀਜਾ ਏਕੋ ਸੇਵੀ ਸਦਾ ਥਿਰ ਸਾਚਾ ਦੂਜਾ ਲਾਗਾ ਸਭ ਜਗ ਕਾਚਾ ਗੁਰਮਤੀ ਸਦਾ ਸੱਚ ਸਲਾਹੀ ਸਾਚੇ ਹੀ ਸਾਚ ਪਤੀ ਜਾਹੇ ਤੇਰੇ ਗੁਣ ਬਹੁਤੀ ਮਾਏ ਕਨਾ ਜਾਤਾ ਆਪੇ ਲਾਈ ਲਈ ਜਗ ਜੀਵਨ ਦਾਤਾ ਆਪੇ ਬਖਸ਼ੀ ਦੀ ਬੜਾਈ ਗੁਰਮਤੀ ਹੋ ਮਨ ਪੀ ਜਾਹੇ ਮਾਇਆ ਲਹਿਰ ਸ਼ਬਦ ਨਿਵਾਰੀ ਇਹੋ ਮਨ ਨਿਰਮਲ ਹੋ ਮੈਂ ਮਾਰੀ ਸਹਜੇ ਗੁਣ ਗਾਵੈ ਰੰਗ ਰਤਾ ਰਸਨਾ RAM ਰਵੀ ਜਾਹੀ ਮੇਰੀ ਮੇਰੀ ਕਰਤ ਬਿਹਾਨੀ ਮਨ ਮੁਖ ਨਾ ਬੂਝਾਇ ਫਿਰਾਇ ਆਣੀ ਜਮ ਕਾਲ ਘੜੀ ਮੋਹਤ ਨਿਹਾਲੀ ਅਨ ਦਿਨ ਆਰ ਜਾ ਸੀ ਜਾਹੀ ਅੰਤਰ ਲੋਭ ਕਰੈ ਨਹੀਂ ਬੂਝਾਇ ਸਿਰ ਉਪਰ ਜਮ ਕਾਲ ਨਾ ਸੂਝੈ ਆਇਥੇ ਕਮਾਣਾ ਸੂ ਅੱਗਾ ਆਇਆ ਅੰਤ ਕਾਲ ਕਿਆ ਕੀ ਜਾਹੇ ਜੋ ਸੱਚ ਲਾਗੇ ਤਨ ਸਾਚੀ ਸੋਈ ਦੂਜਾ ਲਾਗੇ ਮਨ ਮੁਖ ਰੁਈ ਦੋਹਾ ਸ੍ਰੀਆ ਕਾ ਖਸਮ ਹੈ ਆਪੇ ਆਪੇ ਗੁਣ ਮਹਿ ਪੀ ਜਾਹੇ ਗੁਰ ਕਾ ਸਬਦ ਸਦਾ ਜਨ ਸੁਹਾਏ ਨਾਮ ਰਸਾਇਣ ਇਹੋ ਮਨ ਮੋਹਾਏ ਮਾਇਆ ਮੋਹ ਮੈਲ ਪਤੰਗ ਨਾ ਲਾਗੈ ਗੁਰਮਤੀ ਹਰ ਨਾਮ ਪੀਜਾਹੀ ਸਭ ਨਾਮ ਵਿੱਚ ਵਰਤਾ ਏਕ ਸੋਈ ਗੁਰ ਪ੍ਰਸਾਦੀ ਪ੍ਰਗਟ ਹੋਈ ਹਉ ਮੈਂ ਮਾਰ ਸਦਾ ਸੁਖ ਪਾਇਆ ਨਾਏ ਸਾਚਾ ਅੰਮ੍ਰਿਤ ਪੀਜਾਹੀ ਕੇਲਵੇ ਖਦੂਖ ਨਿਵਾਰਨ ਹਾਰਾ ਗੁਰਮੁਖ ਸਿਵਿਆ ਸ਼ਬਦ ਵਿਚਾਰਾ ਸਬ ਕਿਛ ਆਪੀ ਆਪ ਵਰਤੈ ਗੁਰਮੁਖ ਤਨ ਮਨ ਪੀ ਜਾਹਿ ਮਾਇਆ ਅਗਨ ਜਲੈ ਸੰਸਾਰੀ ਗੁਰਮੁਖ ਨਿਵਾਰੈ ਸ਼ਬਦ ਵਿਚਾਰੇ ਅੰਤਰ ਸਾੰਤ ਸਦਾ ਸੁਖ ਪਾਇ ਗੁਰਮਤੀ ਨਾਮ ਲੀ ਜਾਹਿ ਇੰਦਰੰਦਰ ਆਸਨ ਬੈਠੀ ਜਮ ਕਾ ਭਉ ਪਾਵਹੈ ਜਮਨਾ ਛੋਡਾਇ ਬਹੁ ਕਰਮ ਕਮਾਵਹੈ ਸਤਗੁਰ ਭੇਟਾ ਤਾ ਮੁਕਤ ਪਾਈਐ ਹਰ ਹਰ ਰਸਨਾ ਪੀਜਾਹੀ ਮਨਮੁਖ ਅੰਤਰ ਭਗਤ ਨ ਹੋਈ ਗੁਰਮੁਖ ਭਗਤ ਸਾਤ ਸੁਖ ਹੋਈ ਪਵਿੱਤਰ ਪਾਵਨ ਸਦਾ ਹੈ ਬਾਣੀ ਗੁਰਮਤ ਅੰਤਰ ਪੀ ਜਾਹੇ ਬ੍ਰਹਮਾ ਵਿਸ਼ਨ ਮਹੇਸ ਵਿਚਾਰੀ ਤ੍ਰੈ ਗੁਣ ਬਦਕ ਮੁਕਤ ਨਿਰਾਰੀ ਗੁਰਮੁਖ ਗਿਆਨ ਏਕੂ ਹੈ ਜਾਤਾ ਅਨ ਦਿਨ ਨਾਮ ਰਵੀ ਜਾਹੇ ਵੇਦ ਪੜ ਹੈ ਹਰ ਨਾਮ ਨਾ ਬੂਝਾ ਹੈ ਮਾਇਆ ਕਾਰਨ ਪੜ ਪੜ ਲੂਝ ਹੈ ਅੰਤਰ ਮਾਇਲ ਅਗਿਆਨੀ ਅੰਧਾ ਕਿਉ ਕਰ ਦੁਤਰ ਤਰੀ ਜਾਹੀ ਬੀਦ ਬਾਦ ਸਭ ਆਖ ਬਖਾਣ ਹੈ ਨਾ ਅੰਤਰ ਪੀਜੈ ਨਾ ਸ਼ਬਦ ਪਛਾਣ ਹੈ ਪੁੰਨ ਪਾਪ ਸਭ ਬੀਦ ਦਰੜਾਇ ਗੁਰਮੁਖ ਅੰਮ੍ਰਿਤ ਪੀਜਾਹੀ ਆਪੇ ਸੱਚਾ ਏਕੋ ਸੋਈ ਤਿਸ ਬਿਨ ਦੂਜਾ ਵਰਨਾ ਕੋਈ ਨਾਨਕ ਨਾਮ ਰਤੇ ਮਨ ਸਚਾ ਸਚੋ ਸਚ ਰਬੀ ਜਾਹਿ ਮਾਰੂ ਮਹਲਾ ਤੀਜਾ ਸਚਾ ਸਚਾ ਤਖਤ ਰਚਾਇ ਨਿਜ ਘਰ ਬਸਿਆ ਤਿਥਾਏ ਮੋਹ ਨਾ ਮਾਇ ਸਦ ਹੀ ਸਾਚ ਬਸਿਆ ਘਟ ਅੰਤਰ ਗੁਰਮੁਖ ਕਰਨੀ ਸਾਰੀ ਹੈ ਸਚਾ ਸੌਦਾ ਸੱਚ ਵਪਾਰਾ ਨਾ ਤਿੱਥੈ ਭਰਮ ਨਾ ਦੂਜਾ ਪਸਾਰਾ ਸਚਾ ਧਨ ਖਟਿਆ ਕਦੇ ਟੋਟ ਨਾ ਆਵਹਿ ਬੂਝੇ ਕੋ ਵੀ ਚਾਰੀ ਹੈ ਸਚੈ ਲਾਇ ਸੀ ਜਨ ਲਾਗੀ ਅੰਤਰ ਸ਼ਬਦ ਮਸਤਕ ਵੱਡ ਭਾਗੀ ਸਚੈ ਸ਼ਬਦ ਸਦਾ ਗੁਣ ਗਾਵਹੈ ਸ਼ਬਦ ਰਤੀ ਵਿਚਾਰੀ ਹੈ ਸਚੋ ਸਚਾ ਸਚ ਸਲਾਹੀ ਏਕੋ ਵੇਖਾ ਦੂਜਾ ਨਹੀਂ ਗੁਰਮਤ ਉੱਚੋ ਉੱਚੀ ਪਾਉੜੀ ਗਿਆਨ ਰਤਨ ਹਉਮੈ ਮਾਰੀ ਹੈ ਮਾਇਆ ਮੋਹ ਸ਼ਬਦ ਜਲਾਇਆ ਸਚ ਮਨ ਵਸਿਆ ਜਾਂ ਤਉਦ ਪਾਇਆ ਸਚੇ ਕੀ ਸਭ ਸਾਚੀ ਕਾਰਣੀ ਹਉ ਮੈਂ ਤਿਖਾ ਨਿਬਾਰੀ ਹੇ ਮਾਇਆ ਮੋਹ ਸਭ ਆਪੇ ਕੀਨਾ ਗੁਰਮੁਖ ਬਿਰਲੈ ਕਿ ਨਹੀ ਚੀਨਾ ਗੁਰਮੁਖ ਹੋਵਾ ਸੋ ਸੱਚ ਕਮਾਵੈ ਸਾਚੀ ਕਾਰਣੀ ਸਾਰੀ ਹੈ ਕਾਰ ਕਮਾਈ ਜੋ ਮੇਰੇ ਪ੍ਰਭ ਪਾਈ ਹਉ ਮੈਂ ਤ੍ਰਿਸ਼ਨਾ ਸਬਦ 부ਝਾਈ ਗੋਰ ਮਤ ਸਾਧ ਹੀ ਅੰਤਰ ਸੀਤਲ ਹਉ ਮੈ ਮਾਰ ਨਿਵਾਰੀ ਹੈ ਸਚ ਲਗੇ ਤਿੰਨ ਸਭ ਕਿਛੁ ਭਾਵਾਏ ਸਚੈ ਸਭ ਦੇ ਸਚ ਸੁਹਾਵਾਏ ਐਥੈ ਸਾਚੀ ਸੀ ਦਰ ਸਾਚੀ ਨਜ਼ਰੀ ਨਦਰਸ ਵਾਰੀ ਹੈ ਬਿਨ ਸਾਚੀ ਜੋ ਦੂਜੈ ਲਾਇਆ ਮਾਇਆ ਮੋਹ ਦੁਖ ਸੁਵਾਇ ਬੇਨਗੁਰ ਦੁਖ ਸੁਖ ਜਾਪੈ ਨਾਹੀ ਮਾਇਆ ਮੋਹ ਦੁਖ ਭਾਰੀ ਹੈ ਸਾਚਾ ਸ਼ਬਦ ਜਿਨਾ ਮਨ ਪਾਇਆ ਪੂਰਬ ਲਿਖਿਆ ਤਿਨੀ ਕਮਾਇਆ ਸਚੋ ਸੇਵਹ ਸਚ ਤਿਆਵਹ ਸਚ ਰਤੇ ਵਿਚਾਰੀ ਹੈ ਗੁਰ ਕੀ ਸੇਵਾ ਮਿਠੀ ਲਾਗੀ ਆਨੰਦ ਸੁਖ ਸਹਿਜ ਸਮਾਦੀ ਹਰ ਹਰ ਕਰਤਿਆਂ ਮਨ ਨਿਰਮਲ ਹੋਆ ਗੁਰ ਕੀ ਸੇਵ ਪਿਆਰੀ ਏ ਸੇ ਜਨ ਸੁਖੀਏ ਸਤਗੁਰ ਸੱਚੇ ਲਾਈ ਆਪੇ ਭਾਣੇ ਆਪ ਮਿਲਾਈ ਸਤਗੁਰ ਰਾਖੇ ਸੇ ਜਨ ਉਬਰੇ ਹੋਰ ਮਾਇਆ ਮੋਹ ਖੁਆਰੀ ਏ ਗੁਰਮੁਖ ਸਾਚਾ ਸਬਦ ਪਛਾਤਾ ਨਾ ਤਿਸ ਕੋ ਟੰਬ ਨਾ ਤਿਸ ਮਾਤਾ ਇਕੋ ਏਕ ਰਬ ਆ ਸਭ ਅੰਤਰ ਸਭਨਾ ਜੀਆ ਕਾ ਆਧਾਰੀ ਹੈ ਹਮ ਮੀਰਾ ਦੂਜਾ ਪਾਇਆ ਕਿਸ਼ਨਾ ਚੱਲੈ ਧੁਰ ਖਸਮ ਲਿਖ ਪਾਇਆ ਗੁਰ ਸਾਚੀ ਤੇ ਸਾਚਕ ਮਾਵਹ ਸਾਚੈ ਦੁਖ ਨਿਵਾਰੀ ਹੈ ਜਾਂ ਤੂੰ ਦੇਹ ਸਦਾ ਸੁਖ ਪਾਈ ਸਾਚੈ ਸਭ ਦੇ ਸਾਚਕ ਮਾਈ ਅੰਦਰ ਸਾਚਾ ਮਨ ਤਨ ਸਾਚਾ ਭਗਤ ਭਰੇ ਢੰਡਾਰੀ ਹੀ ਆਪੇ ਬੀਖਾਏ ਹੁਕਮ ਚਲਾਏ ਆਪਣਾ ਭਾਣਾ ਆਪ ਕਰਾਈ ਨਾਨਕ ਨਾਮ ਰਤੇ ਬੈਰਾਗੀ ਮਨ ਤਨ ਰਸਨਾ ਨਾਮ ਸਵਾਰੀ ਹੀ ਮਾਰੂ ਮਹਲਾ ਤੀਜਾ ਆਪੇ ਆਪ ਉਪਾਏ ਉਪਨ ਸਭ ਮਹਿ ਵਰਤਾ ਏਕ ਪਰਸ਼ਨ ਸਵਨਾ ਸਾਰ ਕਰੀ ਜਗ ਜੀਵਨ ਜਿਨ ਆਪਣਾ ਆਪ ਪਛਾਤਾਹੀ ਜਿਨ ਬ੍ਰਹਮਾ ਵਿਸ਼ਨਮ ਮਹੀਸ ਉਪਾਏ ਸਿਰ ਸਿਰ ਧੰਦਾ ਆਪੇ ਲਾਈ ਜਿਸ ਭਾਵ ਹੈ ਤਿਸ ਆਪੇ ਮੀਲੀ ਜਿਨ ਗੁਰਮੁਖ ਏਕੂ ਜਾਤਾਹੀ ਆਵਾ ਗੌਣ ਹੈ ਸੰਸਾਰਾ ਮਾਇਆ ਮੋਹ ਬਹੁ ਚਿਤੈ ਬਿਕਾਰਾ ਥੇਰ ਸਾਚਾ ਸਲਾਹੀ ਸਦਹੀ ਜਿਨ ਗੁਰ ਕਾ ਸ਼ਬਦ ਪਛਾਤਾਹੀ ਇਕ ਮੂਲ ਲੱਗਏ ਉਨਿ ਸੁਖ ਪਾਇਆ ਡਾਲੀ ਲਾਗੇ ਤਿੰਨੀ ਜਨਮ ਗਵਾਇਆ ਅੰਮ੍ਰਿਤ ਫਲ ਤਿੰਨ ਜਨ ਕਉ ਲਾਗੀ ਜੋ ਬੋਲਹਿ ਅੰਮ੍ਰਿਤ ਬਾਤਾਹੀ ਹਮ ਗੁਣ ਨਾਹੀ ਕਿਆ ਬੋਲ ਹੈ ਬੋਲ ਤੂੰ ਸਭ ਨਾ ਦੇਖ ਹੈ ਤੂ ਲਹ ਤੂਲ ਜਿਉ ਭਾਵ ਹੈ ਤਿਉ ਰਖ ਹੈ ਰਹਿਣਾ ਗੁਰਮੁਖ ਏਕੂ ਜਾਤਾ ਹੈ ਜਾਂ ਤੁਧ ਭਾਣਾ ਤਾ ਸਚੀ ਕਾਰੈ ਲਾਈ ਆਪ ਗੁਣ ਛੋੜ ਗੁਣ ਮਹਿ ਸਮਾਈ ਗੁਣ ਮਹਿ ਏਕੋ ਨਿਰਮਲ ਸਾਚ ਗੁਰ ਕੈ ਸਬਦ ਪਛਾਤਾ ਹੈ ਜਹ ਦੇਖਾਂ ਤਾ ਇੱਕੋ ਸੋਈ ਦੂਜੀ ਦਰਮਤ ਸਭ ਦੇ ਖੋਈ ਏਕਸਮ ਹੈ ਪ੍ਰਭ ਏਕ ਸਮਾਨਾ ਆਪਣਾ ਰੰਗ ਸਦਰਾਤਾ ਹੈ ਕਾਇਆ ਕਮਲ ਹੈ ਕੁਮਲਾਣਾ ਮਨ ਮੁਖ ਸਬਦ ਨਾ 부ਝਾਇਆਣਾ ਗੁਰ ਪ੍ਰਸਾਦੀ ਕਾਇਆ ਖੋਜੀ ਪਾਈ ਜਗ ਜੀਵਨ ਦਾਤਾ ਹੈ ਗਾਹੀ ਕੇ పాਪ નિવારે સદા હર જીઓ રાખા એ ઉરતારે જો ઈછે સોઈ ફલ પાએ જਿઓ રંગ મજીઠે રાતાહે મનમુખ જ્ઞાન કથે ના કોઈ ફિરફિર આવૈ ઠੌਰ ના કોઈ ગુરમુખ જ્ઞાન સદા સાલાહી જગ જગ એકો જાતાહે ਮਨਮੁਖ ਕਾਰ ਕਰੀ ਸਭ ਦੁਖ ਸਵਾਈ ਅੰਤਰ ਸ਼ਬਦ ਨਾਹੀ ਕਿਉ ਦਰ ਜਾਏ ਗੁਰਮੁਖ ਸ਼ਬਦ ਬਸੈ ਮਨ ਸਾਚਾ ਸਦਸੀ ਵੀ ਸੁਖ ਦਾਤਾ ਹੀ ਜਹ ਦੇਖਾ ਤੂੰ ਸਭ ਨਹੀਂ ਥਾਈ ਪੂਰਾ ਗੁਰ ਸਭ ਸੋਜੀ ਪਾਈ ਨਾਮੋ ਨਾਮ ਧਿਆਈਐ ਸਦਾ ਸਦ ਇਹੋ ਮਨ ਨਾਮੇ ਰਤਾ ਹੀ ਨਾਮੇ ਰਾਤਾ ਪਵਿੱਤ ਸਰੀਰਾ ਬਿਨ ਨਾਵੈ ਡੂਬ ਮੁਈ ਬਿਨ ਨੀਰਾ ਆਵਹ ਜਾਵਹ ਨਾਮ ਨਹੀਂ ਬੂਝਾ ਏਕ ਨਾ ਗੁਰਮੁਖ ਸਬਦ ਪਛਾਤਾਹੀ ਪੂਰਾ ਸਤਗੁਰ ਬੂਝ ਬੁਝਾਈ ਬਿਨ ਨਾਵੈ ਮੁਕਤ ਕਨੈ ਨਾ ਪਾਈ ਨਾਮੇ ਨਾਮ ਮਿਲਾਏ ਬੜਾਈ ਸਹਜ ਰਹੈ ਰੰਗ ਰਾਤਾਹੀ ਕਾਇਆ ਨਗਰ ਟਹ ਟਹ ਢੇਰੀ ਬਿਨ ਸਬਦੈ ਚੂਕਾ ਨਹੀਂ ਫੇਰੀ ਸੱਚ ਸਲਾਹੀ ਸੱਚ ਸਮਾਵੈ ਜਿਨ ਗੁਰਮੁਖ ਏਕੂ ਜਾਤਾ ਹੈ ਜਿਸ ਨੂੰ ਨਦਰ ਕਰੇ ਸੋ ਪਾਏ ਸਾਚਾ ਸ਼ਬਦ ਬਸੈ ਮਨ ਆਈ ਨਾਨਕ ਨਾਮ ਰਤੇ ਨਰੰਕਾਰੀ ਦਰ ਸਾਚੈ ਸਾਚ ਪਛਾਤਾ ਹੈ ਮਾਰੂ ਸੋ ਲਹੇ ਤੀਜਾ ਆਪੇ ਕਰਤਾ ਸਭ ਜਿਸ ਕਾਰਣ ਜੀ ਜਾਣਤ ਸਭ ਤੇਰੀ ਸਰਣਾ ਆਪੇ ਗੁਪਤ ਵਰਤਾਏ ਸਭ ਅੰਤਰ ਗੁਰ ਕਾ ਸਬਦ ਪਛਾਤਾਹਿ ਹਰ ਕੀ ਭਗਤ ਭਰੇ ਪੰਡਾਰਾ ਆਪੇ ਬਖਸ਼ੇ ਸਬਦ ਵਿਚਾਰਾ ਜੋ ਤਦ ਭਾਵੈ ਸੋਈ ਕਰਸਹਿ ਸੱਚੇ ਸਿਉਮਨ ਰਾਤਾਹੀ ਆਪੇ ਹੀਰਾ ਰਤਨ ਅਮੋਲੋ ਆਪੇ ਨਜ਼ਰੀ ਤੋਲੀ ਤੋਲੋ ਜੀ ਜਾਣਤ ਸਭ ਸਰਣ ਤੁਮਾਰੀ ਕਰ ਕਿਰਪਾ ਆਪ ਪਛਾਤਾਹੀ ਜਿਸ ਨੂੰ ਨਦਰ ਹੋਵੈ ਧੁਰ ਤੇਰੀ ਮਰੈ ਨ ਜਮੈ ਚੂਕੈ ਫੇਰੀ ਸਾਚੇ ਗੁਣ ਗਾਵੈ ਦਿਨ ਰਾਤੀ ਜੁਗ ਜੁਗ ਏਕੋ ਜਾਤਾ ਹੈ ਮਾਇਆ ਮੋਹ ਸਭ ਜਗਤ ਉਪਾਇਆ ਬ੍ਰਹਮਾ ਵਿਸ਼ਨੂ ਦੀਵਸ ਵਾਇਆ ਜੋ ਜਦ ਭਾਣੈ ਸੇ ਨਾਮ ਲਾਗੇ ਗਿਆਨ ਮਤੀ ਪਛਾਤਾ ਹੈ ਪਾਪ ਪੁੰਨ ਵਰਤਾ ਸੰਸਾਰ ਹਰਖ ਸੋਗ ਸਭ ਦੁਖ ਹੈ ਭਾਰਾ ਗੁਰਮੁਖ ਹੋਵਾ ਸੋ ਸੁਖ ਪਾਈ ਜਿਨ ਗੁਰਮੁਖ ਨਾਮ ਪਛਾਤਾਹੀ ਕੀਰਤਨਾ ਕੋਈ ਮੀਟਣ ਹਾਰਾ ਗੁਰ ਕਾ ਸਬਦਿ ਮੋਖ ਦੁਆਰਾ ਪੂਰਵ ਲਿਖਿਆ ਸੋ ਫਲ ਪਾਇਆ ਜਿਨ ਆਪ ਮਾਰ ਪਛਾਤਾਹੀ ਮਾਇਆ ਮੋਹ ਹਰਿ ਸਿਉ ਚਿਤ ਨ ਲਾਗੈ ਦੂਜੈ ਭਾਇ ਕਣਾਂ ਦੁਖ ਆਗੈ ਮਨਮੁਖ ਭਰਮ ਭੁੱਲੇ ਭੇਖਤਾਰੀ ਅੰਤ ਕਾਲ ਪਛਤਾਤਾ ਹੈ ਹਰ ਕਹਿ ਭਾਣੇ ਹਰ ਗੁਣ ਗਾਏ ਸਭ ਕਿਲ ਵਿਖ ਕਾਟੇ ਦੁਖ ਸਵਾਈ ਹਰ ਨਿਰਮਲ ਨਿਰਮਲ ਹੈ ਬਾਣੀ ਹਰ ਸੇਤੀ ਮਨ ਰਾਤਾ ਹੈ ਜਿਸ ਨੂੰ ਨਦਰ ਕਰੇ ਸੋ ਗੁਣ ਨਿਧ ਪਾਏ ਹਉ ਮੈਂ ਮੀਰਾ ਠਾਕ ਰਹਾਈ ਗੋਣ ਆਵ ਗੋਣ ਕਾ ਏਕੋ ਦਾਤਾ ਗੁਰਮੁਖ ਬਿਰਲੀ ਜਾਤਾ ਹੈ ਮੇਰਾ ਪ੍ਰਭ ਨਿਰਮਲ ਅਤ ਅਪਾਰ ਆਪੇ ਮਿਲਾਏ ਗੁਰ ਸ਼ਬਦ ਵਿਚਾਰ ਆਪੇ ਬਖਸ਼ੇ ਸੱਚ ਦਰੜਾਈ ਮਨ ਤਨ ਸਾਚਾ ਰਤਾ ਹੈ ਮਨ ਤਨ ਮੈਲਾ ਵਿੱਚ ਜੋਤ ਅਪਾਰ ਗੁਰਮਤ ਬੂਜੈ ਕਰ ਵਿਚਾਰ ਹਉ ਮੈਂ ਮਾਰ ਸਦਾ ਮਨ ਨਿਰਮਲ ਰਸਨਾ ਸੀਵ ਸੁਖ ਦਾਤਾ ਹੀ ਗੜ ਕਾਇ ਅੰਦਰ ਬਹੁ ਹਟ ਬਾਜ਼ਾਰਾ ਤਿਸ ਵਿੱਚ ਨਾਮ ਹੈ ਅਤਿ ਅਪਾਰਾ ਗੁਰ ਕਾ ਸਬਦ ਸਦਾ ਦਰਸੂ ਹੈ ਹਉ ਮੈਂ ਮਾਰ ਪਛਾਤਾ ਹੀ ਰਤਨਾ ਮੂਲਕ ਆਗਮ ਅਪਾਰਾ ਕੀਮਤ ਕਵਣ ਕਰੇ ਬੀਚਾਰਾ ਗੁਰਕਾਏ ਸਬਦੇ ਤੋਲ ਤੁਲਾਏ ਅੰਤਰ ਸਬਦ ਪਛਾਤਾਹੀ ਸਿਮਰਤ ਸਾਸਤਰ ਬਹੁਤ ਵਿਸਥਾਰਾ ਮਾਇਆ ਮੋਹ ਪਸਰਿਆ ਪਾਸਾਰਾ ਮੂਰਖ ਪੜ ਹੈ ਸਬਦ ਨਾ ਬੂਝਾ ਹੈ ਗੁਰਮੁਖ ਬਿਰ ਲਾ ਜਾਤਾ ਹੈ ਆਪੇ ਕਰਤਾ ਕਰੇ ਕਰਾਈ ਸੱਚੀ ਬਾਣੀ ਸੱਚ ਦਰੜਾਈ ਨਾਨਕ ਨਾਮ ਮਿਲਾਏ ਵਡਿਆਈ ਜੁਗ ਜੁਗ ਏਕੋ ਜਾਤਾ ਹੈ